ਬਾਊ 40 ਸਾਲ ਤੋਂ ਬਾਅਦ ਵਤਨ ਵਾਪਸ ਆਇਆ ਤੇ ਟਾਂਗੇ ਵਾਲੇ ਅੱਡੇ ਤੇ ਆ ਕੇ ਟਾਂਗੇ ਨੂੰ ਕਹਿੰਦਾ ਇੱਕ ਸੀਟ ਰੱਖੀ ਮੇਰੀ ਚਾਚਾ ਮੈਂ ਵੀ ਪਿੰਡ ਜਾਣਾ ਹੈ ਸੀਟ ਰੱਖੀ ਮੇਰੀ ਚਾਚਾ ਮੈਂ ਵੀ ਪਿੰਡ ਜਾਣਾ ਹੈ ਕਿਹੜੇ ਵੇਲੇ ਦੱਸ ਚਾਚਾ ਕਿੰਨੇ ਵਜੇ ਜਾਣਾ ਹੈ ਤੇ ਬਾਊ ਉਹਨੂੰ ਕਹਿੰਦਾ ਕਿ ਗੱਲ ਕਿਹੜੇ ਪਿੰਡ ਦੀ ਤੂੰ ਬਾਊ ਪਿਆ ਕਰਨਾ ਹੈ ਬਾਊ ਤੈਨੂੰ ਮੈਂ ਹੁਣ ਕਿਹੜੇ ਪਿੰਡ ਖੜਨਾ ਹੈ ਪਿੰਡ ਦੀਆਂ ਰੌਣਕਾਂ ਰੁੱਸ ਗਈਆਂ ਬਾਊ ਜੀ ਦਿਲਾਂ ਦੀਆਂ ਖੁਸ਼ੀਆਂ ਵੀ ਖੁੱਸ ਗਈਆਂ ਬਾਊ ਜੀ ਸ਼ਾਮੋ ਪਿੱਛੇ ਘਰੋਂ ਬਾਹਰ ਕੋਈ ਨਹੀਂ ਜੇ ਦਿਸਦਾ ਹੁਣ ਸੱਕਾ ਵੀਰ ਨਹੀਂ ਜੇ ਵੀਰ ਉੱਤੇ ਵਿਸਦਾ ਲੱਸੀ ਲੈਣ ਜਾਂਦੇ ਸਾਂ ਤੇ ਮੱਖਣ ਨਾਲ ਦਿੰਦੇ ਸਨ ਬੋਲਦੇ ਸਨ ਹੱਸ ਕੇ ਤੇ ਪਿਆਰ ਨਾਲ ਬਹਿੰਦੇ ਸਨ ਬਾਊ ਹੁਣ ਚਿੱਡੀ ਵੀ ਨਹੀਂ ਕਾਵਾਂ ਅੱਗੇ ਪਾਉਂਦੇ ਹੋ ਸ਼ਾਮੋ ਪਿੱਛੇ ਖੁੱਲੀ ਥਾਵੇਂ ਮੰਜੇ ਵੀ ਨਹੀਂ ਡਾਂਦੇ ਹੋ ਪਿੰਡ ਸਾਡੇ ਬਾਊ ਹੁਣ ਮੇਲਾ ਵੀ ਨਹੀਂ ਲੱਗਦਾ ਜੰਜ ਆਉਣੀ ਹੋਵੇ ਕੋਈ ਕੇਲਾ ਵੀ ਨਹੀਂ ਲੱਗਦਾ ਜੰਜ ਭਾਲ ਲਈ ਉੱਥੇ ਸ਼ਾਦੀ ਹਾਲ ਬਣ ਗਿਆ ਸੋੜੇ ਸੋੜੇ ਅੰਦਰ ਉੱਥੇ ਨਾਲ ਨਾਲ ਬਣ ਗਿਆ ਤੇ ਚੌਧਰੀ ਨੇ ਪਿੰਡ ਵਿੱਚੋਂ ਬੋਹੜ ਵੱਢ ਛੱਡੀ ਚੌਧਰੀ ਨੇ ਪਿੰਡ ਵਿੱਚੋਂ ਬੋਹੜ ਵੱਢ ਛੱਡੀ ਏ ਕਈ ਯਾਰਾਂ ਬੇਲੀਆਂ ਦੀ ਲੋੜ ਵੱਢ ਛੱਡੀ ਏ ਯਾਰ ਜੀ ਉਹ ਕੰਨਿਆਂ ਤੇ ਚੀੜ ਲਾਉਂਦੇ ਹੁੰਦੇ ਸਾਂ ਯਾਰ ਜੀ ਉਹ ਗੰਨਿਆਂ ਤੇ ਚੀੜ ਲਾਉਂਦੇ ਹੁੰਦੇ ਸਾਂ ਰੋਹ ਵਾਲੀ ਖੀਰ ਸਾਰੇ ਇਕੱਠੇ ਖਾਂਦੇ ਹੁੰਦੇ ਸਾਂ ਗੰਨਿਆਂ ਦੇ ਚਵਾਂ ਪਾਸੇ ਤਾਰ ਲਾ ਦਿੰਦੇ ਜੇ ਜਾਣ ਕਿਸੇ ਗੱਭਰੂ ਦੀ ਹਰ ਸਾਲ ਲੈਂਦੇ ਜੇ ਮਰ ਜੇ ਮਰੀਜ਼ ਭਾਵੇਂ ਡਾਕਟਰ ਨਹੀਂ ਪੁੱਛਦੇ ਜਿੰਨਾ ਵੀ ਕੋਈ ਪੰਨੇ ਬੂਆ ਰਾਤੀ ਨੇ ਜੇ ਉੱਠਦੇ ਤੇ ਢਾ ਕੇ ਚੁਬਾਰੇ ਲੋਕਾਂ ਮੱਲ ਛੱਤ ਲਿਆ ਨੇ ਇਹਨਾਂ ਮੱਲਾਂ ਪਿੱਛੇ ਸਾਖ ਸਾਕਾਂ ਹੱਥੋਂ ਗਏ ਨੇ ਤੇ ਰਾਈਆਂ ਨੂੰ ਤੇ ਡਾਕੂ ਹੁਣ ਚਿੱਟੇ ਦਿਨ ਲੁੱਟਦੇ ਬਾਊ ਜੀ ਮੁਸੀਬਤਾਂ ਵਿੱਚ ਬੰਬ ਨਿੱਤ ਛੁੱਟਦੇ ਤੇ ਚਰਖੇ ਦਾ ਪਹੀਆ ਬਾਲ ਗਲੀਆਂ ਚ ਰੇੜਦੇ ਚਰਖੇ ਦਾ ਪਹੀਆ ਬਾਲ ਗਲੀਆਂ ਚ ਰੇੜਦੇ ਸੁੱਕ ਗਏ ਜੇ ਖੂਹ ਲੋਕੀ ਹੁਣ ਨਹੀਂ ਕਿਆ ਗੇੜਦੇ ਚਰਖੇ ਦਾ ਪਹੀਆ ਬਾਲ ਗਲੀਆਂ ਚ ਰੇੜਦੇ ਸੁੱਕ ਗਏ ਜੇ ਖੂਹ ਲੋਕੀ ਹੁਣ ਨਹੀਂ ਕਿਆ ਗੇੜਦੇ ਤੇ ਨਾ ਮਾਈਆਂ ਠੰਡ ਵਿੱਚ ਪਿੰਨੀਆਂ ਬਣਾਉਂਦੀਆਂ ਨਾ ਮਾਈਆਂ ਠੰਡ ਵਿੱਚ ਪਿੰਨੀਆਂ ਬਣਾਉਂਦੀਆਂ ਨਾ ਪਾ ਕੇ ਵੜੀਆਂ ਉਹ ਚੌਲ ਜੇ ਪਕਾਉਂਦੀਆਂ ਉੱਚਿਆਂ ਦੇ ਬਾਲ ਸਾਰੇ ਸ਼ਹਿਰ ਪੜਨੇ ਪੈ ਗਏ ਪਿੰਡ ਦੇ ਸਕੂਲਾਂ ਲਈ ਤਕੰਮੀ ਛੁੱਤੇ ਰਹਿ ਗਏ ਪਿੰਡ ਦੇ ਸਕੂਲਾਂ ਨੇ ਤੇ ਕੰਮੀ ਛੋਦੇ ਰਹਿ ਗਏ ਬਾਲ ਗੋਲੀ ਪਿੱਲਾ ਕੁੱਲੀ ਡੰਡਾ ਵੇਖੋ ਭੁੱਲ ਗਏ ਖਲ ਖਾਣ ਡੰਗਰ ਲੋਕੀ ਵੰਡਾ ਵੇਖੋ ਭੁੱਲ ਗਏ ਤੇ ਜੱਟਾਂ ਹੁਣ ਟੋਕਿਆਂ ਤੇ ਲਾ ਲਈਆਂ ਮੋਟਰਾਂ ਸਾਈਕਲਾਂ ਦੀ ਥਾਂ ਮੱਲੀ ਆਣ ਕੇ ਸਕੂਟਰਾਂ ਖਾਲ ਉੱਤੇ ਮਾਈਆਂ ਹੁਣ ਕੱਪੜੇ ਨਹੀਂ ਧੋਂਦੀਆਂ ਸਾਗ ਵੀ ਉਹ ਜੱਟਾਂ ਕੋਲੋਂ ਡਰ ਕੇ ਨਹੀਂ ਖਾਂਦੀਆਂ ਹੁਣ ਦੱਸ ਬਾਊ ਮੈਨੂੰ ਕਿਹੜੇ ਪਿੰਡ ਜਾਣਾ ਹੈ।